देखो आ करके लोड़ है गुरु के नगर कीर्तन शामिल होने तो रोकना इस करके लोड़ है खालिस्तान की सानू। सो असी संगतान को यह दसना चाहते हैं भी सिखा तो गुलामी की यह इंतहा है कि असी अपने गुरु के नगर कीर्तन शामिल नहीं हो सकते। ये बस सिखा गुलामी का एहसास कराया जा रहा और कुछ नहीं। देखो साडे स्टिकर हजारा ही गड्डिया लगे है उस गड्डी के उस स्टिकर के थले एक पुलिस का स्टिकर भी लगा सी वेख्या होना तस्वीर हूँ आप इल्जाम लवेंगे। वाहेगुरु जी का खालसा वाहेगुरु जी की फतेह। देखो अज इतें पहुँचे सी तो जलंधर के गुरु नानक पातशाह का प्रकाश पुरब न संबंधित नगर कीर्तन निकल रहा तो नगर कीर्तन के संगत ने सानू सदा दिता सी ते असी उस नगर कीर्तन से पहुँचना सी पर प्रशासन ने इतने पूरी अपनी फोर्स डिप्लॉय करके ते जिहड़ा सानू इत्थे रोकिया होया। सो असी संगतान को यह दसना चाहते हैं भी सिखा तो गुलामी की यह इंतहा है कि असी अपने गुरु के नगर कीर्तन शामिल नहीं हो सकते तो साड़ी ये गुलामी की अवस्था है यो गल सिख संगत को दसनी है तो महाराज सच्चे पातशाह कृपा करन कोई गल नहीं। जलंधर हालात खराब हो सकते हैं पर उत्थे संगतां चढ़दी कला च ने कहिंदे इत्थे कोई इहो जिही मुश्किल नहीं ना कोई बंद होया जलंधर च ना किसी जथेबंदी ने कोई विरोधी कॉल दी है ये बस सिखां नूं गुलामी का एहसास कराया जा रहा और कुछ नहीं। देखो साडे स्टिकर हजारा ही गड्डिया लगे है उस गड्डी के उस स्टिकर के थले एक पुलिस का स्टिकर भी लगा सी वेख्या होना तस्वीर हूँ आप इल्जाम लवेंगे इस करके जे कोई स्टिकर लगा है वह कोई बहुत ही वड्डी मायने रखने वाली गल नहीं स्टिकर कोई भी ला सकता है। देखो आ करके लोड़ है गुरु के नगर कीर्तन शामिल होने तो रोकना इस करके लोड़ है खालिस्तान की सानू। हाँ जी नहीं इतने संगत पहुँच रही ने पड़ा कर रहे हैं कोई गल नहीं असी तो इन्होंने कहा भी कॉन्फ्लिक्ट नहीं करना कोई किसी ना पर गुलामी जी है सिखा प्रथक करके दिखाई भी गुलामी होंगी की है। बाबा जी किन्ने देर तो इतने नहीं पहला तो ये आके बैठे सन तो असी इन्होंने कुछ बेनती मनिया भी चलो सानू जगिया भी जोड़ा कुछ कैंसल हो सकता से वो किया भी पर जो फिर सानू ज़्यादा सिर पर चढ़ने वाली गल है फिर असं बर्दाश्त नहीं करते असं इन्होंने कहा भी जे कहो तो हमने जाके जेल च बैठ जाने सानू को फर्क नहीं पैंता इस गल के नाल तो इस करके तीन घंटे हो गए दो ढाई घंटे हो गए। बाबा जी तुम तो लोगों के बीमावान के पुतों को बचा रहे हो नशे तो हटा के तो फिर भी इन्ना क्यों की कारण है इन्होंने पुछो भी क्यों भाई तुम्हें चंगे नहीं लगते इतने जो नौजवान आए ने जिहड़ियां मावां इत्थे आ रही ने मिलना उन्होंने लगता है भी उन्होंने पुत जो धर्म में जुड़ के नशे तो दूर हो सकते कौमी संघर्ष हिस्सा पा सकते हैं पर प्रशासन ने चाहता नहीं गा निजाम चाहता नहीं हिंदुस्तान की हुकूमत नहीं चाहती भी सिख नौजवान जोड़े ने पंजाब के जो नौजवान ने नशे तो दूर हो नसलकुशी चाहती है नौजवानों की। बाबा जी लोग इस उपराले तो बड़े खुश ने पर कितने कितने कुछ गर्म ख्यालियों तो भी लोग बुलों तो भी लोग परेशान नहीं। देखो जोड़े सच हों गर्म हों हूँ अज गुरु का पुरब है वो तो जान नहीं दिता गया तो सा जलंधर के गुरु नानक पातशाह का प्रकाश पुरब न संबंधित नगर कीर्तन निकल रहा है तो नगर कीर्तन के संगत ने सानू सदा दिता सी ते असी उस नगर कीर्तन च पहुँचना सी पर प्रशासन ने इत्थे पूरी अपनी फोर्स डिप्लॉय करके ते जिहड़ा सानू इत्थे रोकिया होया। सो असी संगतां नू इह दसना चाहुंदे आं भी सिखां ते गुलामी दी इह इंतहा है कि असी अपने गुरु के नगर कीर्तन च शामिल नहीं हो सकते तो साडी इह गुलामी की अवस्था है इहो ही गल सिख संगतां नू दसनी है तो महाराज सच्चे पातशाह कृपा करन कोई गल नहीं। जलंधर हालात खराब हो सकते हैं पर उत्थे संगतां चढ़दी कला च ने कहिंदे इत्थे कोई इहो जिही मुश्किल नहीं ना कोई बंद होया जलंधर च ना किसी जथेबंदी ने कोई विरोधी कॉल दी है ये बस सिखां नूं गुलामी का एहसास कराया जा रहा और कुछ नहीं। देखो साडे स्टिकर हजारा ही गड्डिया लगे है उस गड्डी के उस स्टिकर के थले एक पुलिस का स्टिकर भी लगा सी वेख्या होना तस्वीर हूँ आप पुलिस से इल्जाम लवेंगे इस करके जे कोई स्टिकर लगा है वह कोई बहुत ही वड्डे मायने रखने वाली गल नहीं स्टिकर कोई भी ला सकता है। देखो आ करके लोड़ है गुरु के नगर कीर्तन शामिल होने तो रोकना इस करके लोड़ है खालिस्तान की सानू। हाँ जी नहीं इतने संगत पहुँच रही ने पड़ा कर रहे हैं कोई गल नहीं असी तो इन्होंने कहा भी कॉन्फ्लिक्ट नहीं करना कोई किसी ना
पर गुलामी जिहड़ी आ सिखां नूं प्रथा करके दिखाउणी वी गुलामी हुंदी की है। बाबा जी किन्ने देर तों तुहानूं इत्थे पुछणे रोकिआ होइआ है? नहीं, पहलां तो ये आके बैठे सन ते असीं इन्हां दीआं कुछ बेनतियां मन्नियां भी, चलो सानूं जिहड़ियां लगियां भी जिहड़ा कुछ कैंसल हो सकदा सी उह कीता भी, पर जदों फिर सानूं ज़्यादा सिर ते चढ़न वाली गल आ फिर असीं बर्दाश्त नहीं करदे। असीं इन्हां नूं कहा भी जे कहो तो हुणे जाके जेल च बैठ जांदे आ, सानूं कोई फर्क नहीं पैंदा इस गल दे नाल। ਸੋ ਇਸ ਕਰਕੇ 3 ਘੰਟੇ ਹੋ ਗਏ, 2.5 ਘੰਟੇ ਹੋ ਗਏ। ਬਾਬਾ ਜੀ ਤੁਸੀਂ ਤਾਂ ਲੋਕਾਂ ਦੇ ਮਾਵਾਂ ਦੇ ਪੁੱਤਾਂ ਨੂੰ ਬਚਾ ਰਹੇ ਹੋ ਨਸ਼ੇ ਤੋਂ ਹਟਾ ਕੇ, ਤੇ ਫਿਰ ਵੀ ਇੰਨਾ ਕਿਉਂ, ਕੀ ਕਾਰਨ ਹੈ? ਇਹਨਾਂ ਨੂੰ ਪੁੱਛੋ ਵੀ ਕਿਉਂ ਭਾਈ ਤੁਹਾਨੂੰ ਚੰਗੇ ਨਹੀਂ ਲੱਗਦੇ? ਇੱਥੇ ਜਿਹੜੇ ਨੌਜਵਾਨ ਆਏ ਨੇ, ਜਿਹੜੀਆਂ ਮਾਵਾਂ ਇੱਥੇ ਆ ਰਹੀਆਂ ਨੇ ਮਿਲਣ, ਉਹਨਾਂ ਨੂੰ ਲੱਗਦਾ ਹੈ ਵੀ ਉਹਨਾਂ ਦੇ ਪੁੱਤ ਜਿਹੜੇ ਧਰਮ ਨਾਲ ਜੁੜ ਕੇ ਨਸ਼ੇ ਤੋਂ ਦੂਰ ਹੋ ਸਕਦੇ ਆ, ਕੌਮੀ ਸੰਘਰਸ਼ ਹਿੱਸਾ ਪਾ ਸਕਦੇ ਆ, ਪਰ ਪ੍ਰਸ਼ਾਸਨ ਇਹ ਚਾਹੁੰਦਾ ਹੀ ਨਹੀਂਗਾ, ਨਿਜ਼ਾਮ ਚਾਹੁੰਦਾ ਨਹੀਂ, ਹਿੰਦੁਸਤਾਨ ਦੀ ਹਕੂਮਤ ਨਹੀਂ ਚਾਹੁੰਦੀ ਵੀ ਸਿੱਖ ਨੌਜਵਾਨ ਜਿਹੜੇ ਨੇ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹ ਨਸ਼ੇ ਤੋਂ ਦੂਰ ਹੋਣ, ਨਸਲ ਕੁਛ ਚਾਹੁੰਦੀ ਹੈ ਨੌਜਵਾਨਾਂ ਦੀ। ਬਾਬਾ ਜੀ ਲੋਕ ਤੁਹਾਡੇ ਇਸ ਪਰਾਲੇ ਤੋਂ ਬੜੇ ਖੁਸ਼ ਨੇ, ਪਰ ਕਿਤੇ ਨਾ ਕਿਤੇ ਕੁਛ ਤੁਹਾਡੇ ਗਰਮ ਖਿਆਲੀਆਂ ਤੋਂ ਵੀ ਲੋਕ, ਬੁੱਲਾਂ ਤੋਂ ਵੀ ਲੋਕ ਪਰੇਸ਼ਾਨ ਨੇ? ਨਹੀਂ ਦੇਖੋ, ਜਿਹੜੇ ਸੱਚ ਹੁੰਦਾ ਉਹ ਗਰਮ ਹੁੰਦਾ ਹੈ। ਹੁਣ ਅੱਜ ਗੁਰੂ ਦਾ ਪੁਰਬ ਹੈ, ਉਹ ਤੇ ਜਾਣ ਨਹੀਂ ਦਿੱਤਾ ਗਿਆ ਤੇ ਸਾਡੇ ਬੋਲ ਤੱਤੇ ਨਾ ਹੋਣਗੇ। ਅਸੀਂ ਬੜੇ ਸਹਿਜ 'ਚ ਹਾਂ, ਇਹ ਗੁਰੂ ਨੇ ਸਾਨੂੰ ਸਿਖਾਇਆ। ਸਾਡੇ ਖਿਲਾਫ ਇਕੱਲੇ ਇਕੱਲੇ ਸਰਦਾਰ ਨੂੰ ਘਰੋਂ ਕੱਢ ਕੇ ਮਾਰਨ ਦੀਆਂ ਧਮਕੀਆਂ ਤੁਸੀਂ ਸੁਣੀਆਂ ਨੇ, ਮੀਡੀਆ 'ਤੇ ਆ ਗਈਆਂ ਹੈ। ਅਸੀਂ ਮੋੜਵਿਆਂ ਕੋਈ ਬਿਆਨ ਦਿੱਤਾ? ਪ੍ਰਸ਼ਾਸਨ ਜਿਹੜੇ ਗਰਮ ਗੱਲਾਂ ਉਹ ਨਹੀਂ ਲੱਗਦੀਆਂ, ਗਰਮ ਗੱਲਾਂ ਅਸੀਂ ਨਹੀਂ ਕੋਈ ਕੀਤੀ, ਨਾ ਕਿਸੇ ਧਰਮ ਦੇ ਖਿਲਾਫ ਬੋਲੇ ਹਾਂ, ਅਸੀਂ ਸੱਚ ਬੋਲਿਆ, ਸੱਚ ਬੋਲਦੇ ਰਹਿਣਾ। ਜਿਵੇਂ ਬਾਬਾ ਜੀ ਲੋਕਾਂ ਯੂਥ ਬਦਲਾਅ ਭਾਲਦਾ ਸੀਗਾ, ਵਿਰੋਧੀ ਪਾਰਟੀਆਂ ਨੂੰ ਹਟਾ ਕੇ ਆਮ ਆਦਮੀ ਪਾਰਟੀ ਨੂੰ ਲਿਆਂਦਾ, ਹੁਣ ਉਹਨਾਂ ਤੋਂ ਕੁਛ ਨਹੀਂ ਬਣਿਆ, ਹੁਣ ਲੋਕ ਯੂਥ ਜਿਹੜਾ ਹੈਗਾ ਬਦਲਾਅ ਤੁਹਾਡੇ ਵੱਲ ਆ ਰਿਹਾ, ਕੀ ਕਹਿਣਾ ਚਾਹੋਗੇ? ਅਸੀਂ ਨੌਜਵਾਨਾਂ ਨੂੰ ਕਹਿੰਦੇ ਹਾਂ ਵੀ ਆਪਾਂ ਸਾਰੇ ਗੁਰੂ ਦੇ ਲੜ ਲੱਗ ਕੇ ਅੰਮ੍ਰਿਤਧਾਰੀ ਹੋਈਏ, ਅੰਮ੍ਰਿਤਧਾਰੀ ਹੋ ਕੇ ਗੁਲਾਮੀ ਦੇ ਖਿਲਾਫ ਸੰਘਰਸ਼ ਕਰੀਏ। ਰਾਜਨੀਤਿਕ ਪਾਰਟੀਆਂ ਦੇ ਨਾਲ ਕੀ ਦੇਣਾ ਕੀ ਨਹੀਂ ਦੇਣਾ ਮੈਂ ਰਾਜਨੀਤੀ 'ਚ ਨਹੀਂ ਆਉਣਾ, ਪਰ ਮੈਂ ਇਹ ਸਮਝਦਾ ਵੀ ਪਿਛਲੀਆਂ 5 ਸਰਕਾਰਾਂ ਨਸ਼ੇ ਦੇ ਮੁੱਦੇ 'ਤੇ ਬਣ ਗਈਆਂ ਨੇ, ਮਾਵਾਂ ਦੇ ਪੁੱਤ ਰੋਜ਼ ਮਰ ਰਹੇ ਨੇ, ਇੱਥੇ ਬੇਦਬੀਆਂ ਰੋਜ਼ ਹੋ ਰਹੀਆਂ ਨੇ, ਇੱਥੇ ਸਾਡੇ ਮਤਲਬ ਚੋਰੀਆਂ ਚਕਾਰੀਆਂ ਡਕੈਤੀਆਂ ਦੁਕਾਨਦਾਰਾਂ ਕੋਲ ਫਰੌਤੀਆਂ ਮੰਗਣ ਦਾ ਕੰਮ ਸ਼ੁਰੂ ਹੋਇਆ ਪਿਆ। ਸੋ ਇਸ ਕਰਕੇ ਇਹ ਗੁਲਾਮੀ ਦਾ ਹੀ ਅਵਸਥਾ ਹੁੰਦੀ ਹੈ, ਕੌਮਾਂ ਇੱਦਾਂ ਗੁਲਾਮੀ 'ਚ ਗੁਲਾਮੀ ਭੋਗਦੀਆਂ। ਸਾਰੀ ਕੌਮ ਨੂੰ ਅਪੀਲ ਹੈ ਵੀ ਆਪਾਂ ਨੂੰ ਅੰਮ੍ਰਿਤਧਾਰੀ ਹੋ ਕੇ ਗੁਰੂ ਦੇ ਲੜ ਲੱਗ ਕੇ ਗੁਰੂ ਦੇ ਚਰਨਾਂ ਸੀਸ ਭੇਟ ਕਰਕੇ ਕੌਮ ਦੇ ਸੰਘਰਸ਼ 'ਚ ਹਿੱਸਾ ਪਾਉਣਾ ਪੈਣਾ। ਸਾਨੂੰ ਕੋਈ ਫਰਕ ਨਹੀਂ ਪੈਂਦਾ ਇਸ ਗੱਲ ਦੇ ਨਾਲ। ਸੋ ਇਸ ਕਰਕੇ 3 ਘੰਟੇ ਹੋ ਗਏ, 2.5 ਘੰਟੇ ਹੋ ਗਏ। ਬਾਬਾ ਜੀ ਤੁਸੀਂ ਤਾਂ ਲੋਕਾਂ ਦੇ ਮਾਵਾਂ ਦੇ ਪੁੱਤਾਂ ਨੂੰ ਬਚਾ ਰਹੇ ਹੋ ਨਸ਼ੇ ਤੋਂ ਹਟਾ ਕੇ, ਤੇ ਫਿਰ ਵੀ ਇੰਨਾ ਕਿਉਂ, ਕੀ ਕਾਰਨ ਹੈ? ਇਹਨਾਂ ਨੂੰ ਪੁੱਛੋ ਵੀ ਕਿਉਂ ਭਾਈ ਤੁਹਾਨੂੰ ਚੰਗੇ ਨਹੀਂ ਲੱਗਦੇ? ਇੱਥੇ ਜਿਹੜੇ ਨੌਜਵਾਨ ਆਏ ਨੇ, ਜਿਹੜੀਆਂ ਮਾਵਾਂ ਇੱਥੇ ਆ ਰਹੀਆਂ ਨੇ ਮਿਲਣ, ਉਹਨਾਂ ਨੂੰ ਲੱਗਦਾ ਹੈ ਵੀ ਉਹਨਾਂ ਦੇ ਪੁੱਤ ਜਿਹੜੇ ਧਰਮ ਨਾਲ ਜੁੜ ਕੇ ਨਸ਼ੇ ਤੋਂ ਦੂਰ ਹੋ ਸਕਦੇ ਆ, ਕੌਮੀ ਸੰਘਰਸ਼ ਹਿੱਸਾ ਪਾ ਸਕਦੇ ਆ, ਪਰ ਪ੍ਰਸ਼ਾਸਨ ਇਹ ਚਾਹੁੰਦਾ ਹੀ ਨਹੀਂਗਾ, ਨਿਜ਼ਾਮ ਚਾਹੁੰਦਾ ਨਹੀਂ, ਹਿੰਦੁਸਤਾਨ ਦੀ ਹਕੂਮਤ ਨਹੀਂ ਚਾਹੁੰਦੀ ਵੀ ਸਿੱਖ ਨੌਜਵਾਨ ਜਿਹੜੇ ਨੇ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹ ਨਸ਼ੇ ਤੋਂ ਦੂਰ ਹੋਣ, ਨਸਲ ਕੁਛ ਚਾਹੁੰਦੀ ਹੈ ਨੌਜਵਾਨਾਂ ਦੀ। ਬਾਬਾ ਜੀ ਲੋਕ ਤੁਹਾਡੇ ਇਸ ਪਰਾਲੇ ਤੋਂ ਬੜੇ ਖੁਸ਼ ਨੇ, ਪਰ ਕਿਤੇ ਨਾ ਕਿਤੇ ਕੁਛ ਤੁਹਾਡੇ ਗਰਮ ਖਿਆਲੀਆਂ ਤੋਂ ਵੀ ਲੋਕ, ਬੁੱਲਾਂ ਤੋਂ ਵੀ ਲੋਕ ਪਰੇਸ਼ਾਨ ਨੇ? ਨਹੀਂ ਦੇਖੋ, ਜਿਹੜੇ ਸੱਚ ਹੁੰਦਾ ਉਹ ਗਰਮ ਹੁੰਦਾ ਹੈ। ਹੁਣ ਅੱਜ ਗੁਰੂ ਦਾ ਪੁਰਬ ਹੈ, ਉਹ ਤੇ ਜਾਣ ਨਹੀਂ ਦਿੱਤਾ ਗਿਆ ਤੇ ਸਾਡੇ ਬੋਲ ਤੱਤੇ ਨਾ ਹੋਣਗੇ। ਅਸੀਂ ਬੜੇ ਸਹਿਜ 'ਚ ਹਾਂ, ਇਹ ਗੁਰੂ ਨੇ ਸਾਨੂੰ ਸਿਖਾਇਆ। ਸਾਡੇ ਖਿਲਾਫ ਇਕੱਲੇ ਇਕੱਲੇ ਸਰਦਾਰ ਨੂੰ ਘਰੋਂ ਕੱਢ ਕੇ ਮਾਰਨ ਦੀਆਂ ਧਮਕੀਆਂ ਤੁਸੀਂ ਸੁਣੀਆਂ ਨੇ, ਮੀਡੀਆ 'ਤੇ ਆ ਗਈਆਂ ਹੈ। ਅਸੀਂ ਮੋੜਵਿਆਂ ਕੋਈ ਬਿਆਨ ਦਿੱਤਾ? ਪ੍ਰਸ਼ਾਸਨ ਜਿਹੜੇ ਗਰਮ ਗੱਲਾਂ ਉਹ ਨਹੀਂ ਲੱਗਦੀਆਂ, ਗਰਮ ਗੱਲਾਂ ਅਸੀਂ ਨਹੀਂ ਕੋਈ ਕੀਤੀ, ਨਾ ਕਿਸੇ ਧਰਮ ਦੇ ਖਿਲਾਫ ਬੋਲੇ ਹਾਂ, ਅਸੀਂ ਸੱਚ ਬੋਲਿਆ, ਸੱਚ ਬੋਲਦੇ ਰਹਿਣਾ। ਜਿਵੇਂ ਬਾਬਾ ਜੀ ਲੋਕਾਂ ਯੂਥ ਬਦਲਾਅ ਭਾਲਦਾ ਸੀਗਾ, ਵਿਰੋਧੀ ਪਾਰਟੀਆਂ ਨੂੰ ਹਟਾ ਕੇ ਆਮ ਆਦਮੀ ਪਾਰਟੀ ਨੂੰ ਲਿਆਂਦਾ, ਹੁਣ ਉਹਨਾਂ ਤੋਂ ਕੁਛ ਨਹੀਂ ਬਣਿਆ, ਹੁਣ ਲੋਕ ਯੂਥ ਜਿਹੜਾ ਹੈਗਾ ਬਦਲਾਅ ਤੁਹਾਡੇ ਵੱਲ ਆ ਰਿਹਾ, ਕੀ ਕਹਿਣਾ ਚਾਹੋਗੇ? ਅਸੀਂ ਨੌਜਵਾਨਾਂ ਨੂੰ ਕਹਿੰਦੇ ਹਾਂ ਵੀ ਆਪਾਂ ਸਾਰੇ ਗੁਰੂ ਦੇ ਲੜ ਲੱਗ ਕੇ ਅੰਮ੍ਰਿਤਧਾਰੀ ਹੋਈਏ, ਅੰਮ੍ਰਿਤਧਾਰੀ ਹੋ ਕੇ ਗੁਲਾਮੀ ਦੇ ਖਿਲਾਫ ਸੰਘਰਸ਼ ਕਰੀਏ। ਰਾਜਨੀਤਿਕ ਪਾਰਟੀਆਂ ਦੇ ਨਾਲ ਕੀ ਦੇਣਾ ਕੀ ਨਹੀਂ ਦੇਣਾ ਮੈਂ ਰਾਜਨੀਤੀ 'ਚ ਨਹੀਂ ਆਉਣਾ, ਪਰ ਮੈਂ ਇਹ ਸਮਝਦਾ ਵੀ ਪਿਛਲੀਆਂ 5 ਸਰਕਾਰਾਂ ਨਸ਼ੇ ਦੇ ਮੁੱਦੇ 'ਤੇ ਬਣ ਗਈਆਂ ਨੇ, ਮਾਵਾਂ ਦੇ ਪੁੱਤ ਰੋਜ਼ ਮਰ ਰਹੇ ਨੇ, ਇੱਥੇ ਬੇਦਬੀਆਂ ਰੋਜ਼ ਹੋ ਰਹੀਆਂ ਨੇ, ਇੱਥੇ ਸਾਡੇ ਮਤਲਬ ਚੋਰੀਆਂ ਚਕਾਰੀਆਂ ਡਕੈਤੀਆਂ ਦੁਕਾਨਦਾਰਾਂ ਕੋਲ ਫਰੌਤੀਆਂ ਮੰਗਣ ਦਾ ਕੰਮ ਸ਼ੁਰੂ ਹੋਇਆ ਪਿਆ। ਸੋ ਇਸ ਕਰਕੇ ਇਹ ਗੁਲਾਮੀ ਦਾ ਹੀ ਅਵਸਥਾ ਹੁੰਦੀ ਹੈ, ਕੌਮਾਂ ਇੱਦਾਂ ਗੁਲਾਮੀ 'ਚ ਗੁਲਾਮੀ ਭੋਗਦੀਆਂ। ਸਾਰੀ ਕੌਮ ਨੂੰ ਅਪੀਲ ਹੈ ਵੀ ਆਪਾਂ ਨੂੰ ਅੰਮ੍ਰਿਤਧਾਰੀ ਹੋ ਕੇ ਗੁਰੂ ਦੇ ਲੜ ਲੱਗ ਕੇ ਗੁਰੂ ਦੇ ਚਰਨਾਂ ਸੀਸ ਭੇਟ ਕਰਕੇ ਕੌਮ ਦੇ ਸੰਘਰਸ਼ 'ਚ ਹਿੱਸਾ ਪਾਉਣਾ ਪੈਣਾ। ਅਗਲਾ ਰਣਨੀਤੀ ਕੀ ਹੈ ਬਾਬਾ ਤੁਹਾਡੀ ਹੁਣ ਇਸ ਟਾਈਮ? ਅਗਲੀ ਰਣਨੀਤੀ ਸਮਾਂ ਆਉਣ 'ਤੇ ਸਾਰੀ ਪ੍ਰਤੱਖ ਕਰਦੇ ਹਾਂ। ਲੱਗਦਾ ਹੈ ਵੀ ਉਹਨਾਂ ਦੇ ਪੁੱਤ ਜਿਹੜੇ ਧਰਮ ਨਾਲ ਜੁੜ ਕੇ ਨਸ਼ੇ ਤੋਂ ਦੂਰ ਹੋ ਸਕਦੇ ਆ, ਕੌਮੀ ਸੰਘਰਸ਼ ਹਿੱਸਾ ਪਾ ਸਕਦੇ ਆ, ਪਰ ਪ੍ਰਸ਼ਾਸਨ ਇਹ ਚਾਹੁੰਦਾ ਹੀ ਨਹੀਂਗਾ, ਨਿਜ਼ਾਮ ਚਾਹੁੰਦਾ ਨਹੀਂ, ਹਿੰਦੁਸਤਾਨ ਦੀ ਹਕੂਮਤ ਨਹੀਂ ਚਾਹੁੰਦੀ ਵੀ ਸਿੱਖ ਨੌਜਵਾਨ ਜਿਹੜੇ ਨੇ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹ ਨਸ਼ੇ ਤੋਂ ਦੂਰ ਹੋਣ, ਨਸਲ ਕੁਛ ਚਾਹੁੰਦੀ ਹੈ ਨੌਜਵਾਨਾਂ ਦੀ। ਬਾਬਾ ਜੀ ਲੋਕ ਤੁਹਾਡੇ ਇਸ ਪਰਾਲੇ ਤੋਂ ਬੜੇ ਖੁਸ਼ ਨੇ, ਪਰ ਕਿਤੇ ਨਾ ਕਿਤੇ ਕੁਛ ਤੁਹਾਡੇ ਗਰਮ ਖਿਆਲੀਆਂ ਤੋਂ ਵੀ ਲੋਕ, ਬੁੱਲਾਂ ਤੋਂ ਵੀ ਲੋਕ ਪਰੇਸ਼ਾਨ ਨੇ? ਨਹੀਂ ਦੇਖੋ, ਜਿਹੜੇ ਸੱਚ ਹੁੰਦਾ ਉਹ ਗਰਮ ਹੁੰਦਾ। ਹੁਣ ਅੱਜ ਗੁਰੂ ਦਾ ਪੁਰਬ ਹੈ, ਉਹ ਤੇ ਜਾਣ ਨਹੀਂ ਦਿੱਤਾ ਗਿਆ ਤੇ ਸਾਡੇ ਬੋਲ ਤੱਤੇ ਨਾ ਹੋਣਗੇ। ਅਸੀਂ ਬੜੇ ਸਹਿਜ 'ਚ ਹਾਂ, ਇਹ ਗੁਰੂ ਨੇ ਸਾਨੂੰ ਸਿਖਾਇਆ। ਸਾਡੇ ਖਿਲਾਫ ਇਕੱਲੇ ਇਕੱਲੇ ਸਰਦਾਰ
परिवार को घरों कढ़ के मारन दी धमकियां तुसीं सुनियां ने मीडिया ते आ गईयां हैं। असीं मोड़ियों को बयान दिता है, प्रशासन जिहड़े गर्म गल्लां उह नहीं लगदियां, गर्म गल्लां असीं नहीं कोई कीती ना किसी धर्म के खिलाफ बोले हाँ, असीं सच बोलिया सच बोलते रहना। ਜਿਵੇਂ ਬਾਬਾ ਜੀ ਲੋਕਾਂ ਯੂਥ ਬਦਲਾਅ ਭਾਲਦਾ ਸੀਗਾ ਵਿਰੋਧੀ ਪਾਰਟੀਆਂ ਨੂੰ ਹਟਾ ਕੇ ਆਮ ਆਦਮੀ ਪਾਰਟੀ ਲਿਆਂਦਾ, ਹੁਣ ਉਹਨਾਂ ਤੋਂ ਕੁਛ ਨਹੀਂ ਬਣਿਆ, ਹੁਣ ਲੋਕ ਯੂਥ ਜਿਹੜਾ ਹੈਗਾ ਬਦਲਾਅ ਤੁਹਾਡੇ ਲਾ ਰਿਹਾ, ਕੀ ਕਹਿਣਾ ਚਾਹੋਗੇ? ਅਸੀਂ ਨੌਜਵਾਨਾਂ ਨੂੰ ਕਹਿੰਦੇ ਹਾਂ ਵੀ ਆਪਾਂ ਸਾਰੇ ਗੁਰੂ ਦੇ ਲੜ ਲੱਗ ਕੇ ਅੰਮ੍ਰਿਤਧਾਰੀ ਹੋਈਏ, ਅੰਮ੍ਰਿਤਧਾਰੀ ਹੋ ਕੇ ਗੁਲਾਮੀ ਦੇ ਖਿਲਾਫ ਸੰਘਰਸ਼ ਕਰੀਏ। ਰਾਜਨੀਤਿਕ ਪਾਰਟੀਆਂ ਦੇ ਨਾਲ ਕੀ ਦੇਣਾ ਕੀ ਨਹੀਂ ਦੇਣਾ ਮੈਂ ਰਾਜਨੀਤੀ 'ਚ ਨਹੀਂ ਆਉਣਾ, ਪਰ ਮੈਂ ਇਹ ਸਮਝਦਾ ਵੀ ਪਿਛਲੀਆਂ 5 ਸਰਕਾਰਾਂ ਨਸ਼ੇ ਦੇ ਮੁੱਦੇ 'ਤੇ ਬਣ ਗਈਆਂ ਨੇ, ਮਾਵਾਂ ਦੇ ਪੁੱਤ ਰੋਜ਼ ਮਰ ਰਹੇ ਨੇ, ਇੱਥੇ ਬੇਦਬੀਆਂ ਰੋਜ਼ ਹੋ ਰਹੀਆਂ ਨੇ, ਇੱਥੇ ਸਾਡੇ ਮਤਲਬ ਚੋਰੀਆਂ ਚਕਾਰੀਆਂ ਡਕੈਤੀਆਂ ਦੁਕਾਨਦਾਰਾਂ ਕੋਲ ਫਰੌਤੀਆਂ ਮੰਗਣ ਦਾ ਕੰਮ ਸ਼ੁਰੂ ਹੋਇਆ ਪਿਆ। ਸੋ ਇਸ ਕਰਕੇ ਇਹ ਗੁਲਾਮੀ ਦਾ ਹੀ ਅਵਸਥਾ ਹੁੰਦੀ ਹੈ, ਕੌਮ ਇੱਦਾਂ ਗੁਲਾਮੀ 'ਚ ਗੁਲਾਮੀ ਭੋਗਦੀ ਹੈ। ਸਾਰੀ ਕੌਮ ਨੂੰ ਅਪੀਲ ਹੈ ਵੀ ਆਪਾਂ ਨੂੰ ਅੰਮ੍ਰਿਤਧਾਰੀ ਹੋ ਕੇ ਗੁਰੂ ਦੇ ਲੜ ਲੱਗ ਕੇ ਗੁਰੂ ਦੇ ਚਰਨਾਂ ਸੀਸ ਭੇਟ ਕਰਕੇ ਕੌਮ ਦੇ ਸੰਘਰਸ਼ 'ਚ ਹਿੱਸਾ ਪਾਉਣਾ ਪੈਣਾ।